ਫਿਰ ਕਿੱਥੇ ਇਨਵੈਸਟ ਕਰਨ ਦਾ ਇਸ ਵੇਲੇ ਮੌਕਾ ਹੈ ਜੀ? ਜਿਹੜੀ ਇਹ ਭੱਜ ਦੌੜ ਹੈ ਨਾ ਕਿ ਉੱਥੇ ਮਾਰਕੀਟ 'ਚ ਗਰਮ ਹੋ ਗਈ ਤਾਂ ਉੱਥੇ ਚਲੇ ਜਾਈਏ, ਹੁਣ ਠੰਡੀ ਹੋ ਗਈ ਤਾਂ ਉੱਥੇ ਚਲੇ ਜਾਈਏ, ਫੋਰ ਦਾ ਸ਼ਾਰਟ ਟਰਮ ਵਾਸਤੇ ਤਾਂ ਲੱਗਦਾ ਕਿ ਬੜੇ ਪੈਸੇ ਬਣਗੇ, ਪਰ ਲੌਂਗ ਟਰਮ ਵਾਸਤੇ ਉਹ ਇੰਨਾ ਜ਼ਿਆਦਾ ਸਕਸੈਸਫੁਲ ਫਾਰਮੂਲਾ ਨਹੀਂ ਹੈਗਾ। ਕਿਸ ਕਿਸਮ ਦੀ ਪ੍ਰੋਪਰਟੀ ਵਿੱਚ ਇਨਵੈਸਟ ਕਰਨ ਬਾਰੇ ਵਿਚਾਰ ਕਰਨਾ ਚਾਹੀਦਾ ਜੀ? ਕਿ ਪਹਿਲਾਂ ਡੈਫੀਨੇਟਲੀ ਦੇਖੋ ਕਿ ਕੀ ਤੁਹਾਨੂੰ ਫੋਰਗਿਵੇਬਲ ਡਾਊਨ ਪੇਮੈਂਟ ਮਿਲ ਸਕਦੀ ਹੈਗੀ ਆ, ਕੀ ਤੁਸੀਂ FHSA ਖੋਲਿਆ ਹੈ, ਕੀ ਤੁਸੀਂ ਆਪਣੀ ਹੋਮ ਬਾਰਸ ਪਲਾਨ ਯੂਜ ਕਰ ਸਕਦੇ ਹੋ, ਕੀ ਤੁਸੀਂ ਕੋਈ ਨਵੀਂ ਸਟ੍ਰੈਟਜੀ ਯੂਟੀਲਾਈਜ਼ ਕਰ ਸਕਦੇ ਹੋ, ਕਿ ਤੁਹਾਨੂੰ ਟੈਕਸ ਮੈਨ ਹੀ ਸਾਰੇ ਪੈਸੇ ਡਾਊਨ ਪੇਮੈਂਟ ਦੇ ਦੇਵੇ। ਜਿਹੜੇ ਇਨਵੈਸਟਰ ਹੁੰਦੇ ਆ, ਇਨਵੈਸਟਰ ਉਹ ਆਪਣੀ ਫਿਜ਼ੀਬਿਲਟੀ ਸਟੱਡੀ ਕਰਦੇ ਆ, ਉਹ ਆਪਣੇ CPA ਦੇ ਨਾਲ ਬੈਠਦੇ ਆ, ਅਕਾਊਂਟੈਂਟ ਦੇ ਨਾਲ ਬੈਠਦੇ ਆ, ਵਕੀਲ ਦੇ ਨਾਲ ਬੈਠਦੇ ਆ, ਉਹਨਾਂ ਦੀ ਆਪਣੀ ਟੀਮ ਹੁੰਦੀ ਹੈ ਕਿ ਇਨਵੈਸਟਮੈਂਟ 'ਚ ਕਿੰਨੇ ਪੈਸੇ ਹੈਗੇ ਆ, ਇਹ ਇਨਵੈਸਟਮੈਂਟ ਦਾ ਕੀ ਫਾਇਦਾ ਕੀ ਨੁਕਸਾਨ ਆ, ਮੈਂ ਜਦੋਂ ਇਨਵੈਸਟ ਕਰ ਰਿਹਾ ਕਿ ਇਹਨੂੰ ਮੈਂ ਹਮੇਸ਼ਾ ਇੱਕ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਕਿ ਜੱਦੀ ਪ੍ਰੋਪਰਟੀ ਰੱਖਣੀ ਕਦੇ ਵੀ ਵੇਚਣੀ ਹੈਗੀ। ਜਿਹੜੀ ਇਹ ਪ੍ਰੋਪਰਟੀ ਹੈ ਇਹ ਇਹਦੀ ਜਿਹੜੀ ਓਨਰਸ਼ਿਪ ਹੈ ਕਿਹਦੇ ਨਾਂ 'ਤੇ ਲੈਣੀ ਹੈ, ਕੀ ਆਪਣੇ ਨਾਂ 'ਤੇ ਲੈਣੀ ਚਾਹੀਦੀ ਹੈ, ਕਾਰਪੋਰੇਸ਼ਨ ਦੇ ਨਾਮ 'ਤੇ ਲੈਣੀ ਚਾਹੀਦੀ ਹੈ, ਕੀ ਮੈਨੂੰ ਟਰੱਸਟ ਬਣਾਉਣਾ ਚਾਹੀਦਾ, ਕਿ ਜੇ ਗੌਰਮੈਂਟ ਤੁਹਾਨੂੰ 50,000 ਦੇ ਰਹੀ ਹੈ ਅਤੇ ਨਾਲ ਕੀ ਕਹਿ ਰਹੀ ਹੈ, ਨਾਲ ਇਹ ਕਹਿ ਰਹੀ ਕਿ ਤੁਸੀਂ 15 ਸਾਲ ਵਾਸਤੇ ਇਸ ਨੂੰ ਇੰਨੇ ਕਿਰਾਏ 'ਤੇ ਚੜਾਉਣਾ ਹੈਗਾ। ਦੇਖੋ ਗੌਰਮੈਂਟ ਨੇ ਹਮੇਸ਼ਾ ਰੀਅਲ ਸਟੇਟ ਵਾਸਤੇ 250 ਤੋਂ ਜ਼ਿਆਦਾ ਹਰ ਤਰ੍ਹਾਂ ਦੀ ਗ੍ਰਾਂਟ ਦਿੰਦੀ ਹੈ। ਆਮ ਬੰਦੇ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਹੈ। ਇਹ ਗ੍ਰਾਂਟਸ ਦਾ ਕਈ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ, ਕਈਆਂ ਨੂੰ ਨਹੀਂ। ਰੀਅਲ ਸਟੇਟ ਮਾਰਕੀਟ ਇਸ ਵੇਲੇ ਕਿਸ ਤਰ੍ਹਾਂ ਦੀ ਸਾਈਨ ਦਿਖਾ ਰਹੀ ਹੈ, ਕਿਸ ਪਾਸੇ ਨੂੰ ਜਾ ਰਹੀ ਹੈ? ਮੇਰੇ ਨਾਲ ਨਵਤਾਜ ਚੰਡੋਕ ਜੀ ਇਸ ਵੇਲੇ ਸ਼ਾਮਿਲ ਨੇ। ਨਵਤਾਜ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਭ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਸਰ, ਪਹਿਲਾਂ ਤਾਂ ਇਹ ਦੱਸੋ ਕਿ ਇਸ ਵੇਲੇ ਸਾਡੇ ਕੈਨੇਡਾ ਦੀ ਰੀਅਲ ਇਸਟੇਟ ਮਾਰਕੀਟ ਕਿਸ ਤਰ੍ਹਾਂ ਦੇ ਸਾਈਨ ਦਿਖਾ ਰਹੀ ਹੈ ਜੀ? ਕੋਈ ਚੰਗੇ ਸਾਈਨ ਨੇ ਕਿ ਮਾਮਲਾ ਠੰਡਾ ਹੋ ਗਿਆ, ਖੜਾ ਹੋ ਗਿਆ? ਰੀਅਲ ਸਟੇਟ ਇਨਵੈਸਟਮੈਂਟ ਵਾਸਤੇ ਹਰ ਇੱਕ ਮਾਰਕੀਟ ਅੱਛੀ ਹੁੰਦੀ ਹੈ। ਹੁਣ ਇਸ ਮਾਰਕੀਟ ਦੇ ਵਿੱਚ 3-4 ਗੱਲਾਂ ਚੱਲ ਰਹੀਆਂ। ਸਭ ਨੂੰ ਵੱਡੀ ਗੱਲ ਇੰਟਰਸਟ ਰੇਟ ਹੈ, ਉਸ ਤੋਂ ਬਾਅਦ ਸਪੈਕੂਲੇਸ਼ਨ ਟੈਕਸ ਹੈਗਾ। ਇਹ ਚੀਜ਼ਾਂ ਨੂੰ ਅਸੀਂ ਬੜੀ ਵਾਰ ਵੇਖ ਚੁੱਕੇ ਹਾਂ। ਜਦੋਂ ਮੈਂ ਰੀਅਲ ਸਟੇਟ ਇਨਵੈਸਟਮੈਂਟ ਦੇ ਖੇਤਰ ਵਿੱਚ ਹਾਜ਼ਰ ਹੋਇਆ ਸੀ ਤਾਂ ਉਦੋਂ ਇਨਫਲੇਸ਼ਨ ਰੇਟ ਸਿਰਫ 12% ਸੀ, ਸਿਰਫ 12%। ਤੇ ਉਸ ਤੋਂ ਇਲਾਵਾ ਇੰਟਰਸਟ ਰੇਟ ਪਹਿਲੇ ਮੋੜ ਗਿਆ ਸਿਰਫ 22% ਸੀ। ਇਹ ਮੈਂ ਸਿਰਫ ਗੱਲ ਕਰ ਰਿਹਾ 1981 ਦੇ ਅਗਸਤ ਮਹੀਨੇ ਦੀ, ਕੋਈ 43 ਸਾਲ ਪਹਿਲਾਂ ਦੀ ਗੱਲ ਹੈ। ਤੇ ਉਸ ਟਾਈਮ ਦੇ ਉੱਤੇ ਇੰਨਾ ਵਧੀਆ ਟਾਈਮ ਸੀ ਕਿ ਇਸ ਟਾਈਮ ਦੇ ਉੱਤੇ, ਕਿਉਂਕਿ ਜਿਹੜੇ ਸਪੈਕੂਲੇਟਰਸ ਹੁੰਦੇ ਆ ਉਹ ਚਲੇ ਜਾਂਦੇ ਆ, ਆਮ ਬੰਦੇ ਦੀ ਸਮਝ ਤੋਂ ਬਾਹਰ ਹੈ। ਜਿਹੜਾ ਬੰਦਾ ਪੜ੍ਹਿਆ ਲਿਖਿਆ ਰੀਅਲ ਸਟੇਟ ਇਨਵੈਸਟਰ ਹੈ, ਉਹਦੇ ਲਈ ਆਪਾਂ ਕਹਿ ਦਿੰਦੇ ਕਾਰਡੇ ਬਲਾਂਸ਼ੇ ਕਿ ਸਾਡੇ ਲਈ ਤਾਂ ਟੋਟਲ ਮਾਰਕੀਟ ਹੈ, ਜਿੰਨੇ ਮਰਜ਼ੀ ਪੈਸੇ ਬਣਾ ਲਓ, ਪਰ ਤੁਹਾਨੂੰ ਇਹਦੇ ਵਾਸਤੇ ਪ੍ਰੋਪਰ ਐਜੂਕੇਸ਼ਨ ਚਾਹੀਦੀ ਹੈ ਕਿ ਤੁਸੀਂ ਪੈਸਾ ਬਣਾ ਰਹੇ ਹੋ, ਕਿ ਤੁਸੀਂ ਇਹ ਸਾਰਾ ਪੈਸਾ ਟੈਕਸ ਮੈਨੂੰ ਦੇਣਾ ਹੈਗਾ ਕਿ ਆਪਣੇ ਕੋਲ ਰੱਖਣਾ, ਕਿਸ ਤਰ੍ਹਾਂ ਡਾਈਵਰਸੀਫਾਈ ਕਰਨਾ, ਕਿਹੜੀ ਲੌਂਗ ਟਰਮ ਇਨਵੈਸਟਮੈਂਟ ਕਰਨੀ ਹੈਗੀ ਹੈ। ਔਰ ਸਾਡੇ ਮੈਜੋਰਿਟੀ ਆਫ ਆਪਣੇ ਪੰਜਾਬੀ ਲੋਕ ਔਰ ਸਪੈਸ਼ਲੀ ਇੰਡੀਅਨ ਲੋਕ, ਆਪਣੀ ਇੱਕ ਮੈਂਟੈਲਿਟੀ ਹੈਗੀ ਹੈ ਕਿ ਅਸੀਂ ਆਪਣੇ ਘਰ ਲੈਂਦੇ ਹਾਂ, ਫਿਰ 1 ਜਾਂ 2 ਇਨਵੈਸਟਮੈਂਟ ਪ੍ਰੋਪਰਟੀ ਲੈ ਲੈਂਦੇ ਹਾਂ। ਪਰ ਜਿੱਥੇ ਅਸੀਂ ਬਹੁਤ ਸਾਰੀ ਜ਼ਿਆਦਾ ਮਾਰ ਖਾ ਜਾਂਦੇ ਹਾਂ ਨਾ, ਉਹ ਹੁੰਦਾ ਪਲੈਨਿੰਗ ਅਤੇ ਐਜੂਕੇਸ਼ਨ ਵਾਸਤੇ। ਹੁਣ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ ਕਿ ਇੱਕ ਇਨਵੈਸਟਮੈਂਟ ਪ੍ਰੋਪਰਟੀ ਲੈਣ ਵਾਸਤੇ ਸਾਡੀ ਪਹਿਲੀ ਦੌੜ ਹੁੰਦੀ ਹੈ ਜੀ ਸਪੈਕੂਲੇਸ਼ਨ, ਪ੍ਰੀ ਕੰਸਟਰਕਸ਼ਨ ਕਰ ਲੈਂਦੀ ਹੈ। ਉਹਦੇ ਬੜੀ ਇਨਵੈਸਟਮੈਂਟ ਹੁੰਦੀ ਹੈ, 3-4 ਸਾਲ ਉਡੀਕਣਾ ਪੈਂਦਾ, ਪੈਸੇ ਬਣਦੇ, ਪਰ ਬਾਅਦ 'ਚ ਨਹੀਂ ਪਤਾ ਲੱਗਦਾ ਕਿ ਫਲਿਪਿੰਗ ਟੈਕਸ ਹੈ, ਸਪੈਕੂਲੇਸ਼ਨ ਟੈਕਸ ਹੈਗਾ, ਅਤੇ ਉਹਨਾਂ ਨੂੰ ਵਿੱਚੋਂ ਜ਼ਿਆਦਾ ਕੁਛ ਲੱਭਦਾ ਨਹੀਂ। ਠੀਕ ਹੈ, ਗੱਲਬਾਤ ਕਰਨ ਲਈ ਕਹਿੰਦੇ ਜੀ ਮੈਂ 5 ਲੱਖ ਦਾ ਕਰ ਲਿਆ ਕਿ 7 ਲੱਖ ਦਾ ਵੇਚ ਦਿੱਤਾ, ਅਤੇ ਜੇ ਤੁਸੀਂ ਉਹਨੂੰ ਪੁੱਛੋ ਕਿ ਸਾਰਾ ਹਿਸਾਬ ਕਿਤਾਬ ਗੁਲਾ, ਤਾਂ ਫਿਰ ਕਦੇ ਤਾਂ ਕੁਛ ਬਚਿਆ ਨਹੀਂ ਹੈਗਾ, ਟੈਕਸ ਮੈਨੂੰ ਜ਼ਿਆਦਾ ਪੈਸੇ ਲੈ ਗਿਆ। ਦੂਸਰੀ ਗੱਲ ਹੈਗੀ ਹੈ ਕਿ ਇਸ ਟਾਈਮ ਦੇ ਉੱਤੇ ਹੁਣ 25 ਜੂਨ ਨੂੰ ਫੈਡਰਲ ਗੌਰਮੈਂਟ ਨੇ ਕੁਝ ਸਪੈਕੂਲੇਸ਼ਨ ਟੈਕਸ ਬਾਰੇ ਗੱਲਾਂ ਕੀਤੀਆਂ। ਇਹ ਸਾਡੇ ਲਈ ਕੋਈ ਨਵੀਂ ਚੀਜ਼ ਨਹੀਂ ਹੈ, ਇਹ ਇੱਕ ਸਪੈਕੂਲੇਸ਼ਨ ਜਿਹੜਾ ਟੈਕਸ ਹੈ ਇਹ 1972 'ਚ ਸ਼ੁਰੂ ਹੋਇਆ ਸੀ।
ਉਸ ਤੋਂ ਬਾਅਦ ਫਿਰ ਇਹਨੂੰ 89 ਦੇ ਵਿੱਚ 66% ਲਾਇਆ ਸੀ, ਫਿਰ 1990 ਤੋਂ ਲੈ ਕੇ ਤੇ 2000 ਤੱਕ ਇਹਦੇ ਤੇ 75% ਰੱਖਿਆ ਸੀ। ਉਸ ਵੇਲੇ ਆਮ ਮਾਰਕੀਟ ਬੈਠ ਗਈ ਸੀ ਔਰ ਇਹ ਜਿਹੜੇ ਅੱਛੇ ਐਜੂਕੇਟਿਡ ਇਨਵੈਸਟਰ ਸੀ ਉਹਨਾਂ ਨੇ ਖੂਬ ਪੈਸੇ ਕੁੱਟੇ ਉਸ ਟਾਈਮ ਤੇ, ਕਿਉਂਕਿ ਮਾਰਕੀਟ ਦੀ ਕੋਈ ਕੰਪੀਟੀਸ਼ਨ ਨਹੀਂ ਸੀ, ਹਰ ਤਰ੍ਹਾਂ ਦੀ ਤੁਹਾਨੂੰ ਪ੍ਰਾਪਰਟੀ ਮਿਲ ਰਹੀ ਸੀ ਔਰ ਇੰਨੀ ਅੱਛੀਆਂ ਪ੍ਰਾਪਰਟੀ ਮਿਲ ਰਹੀਆਂ ਸੀ। ਹੁਣ ਇਹ ਇੱਕ ਸਮਾਂ ਵਾਪਸ ਆ ਰਿਹਾ ਹੈ, ਹੁਣ ਸਿਵਾਏ ਇੱਕ ਅਲਬਰਟਾ ਦੇ ਮੋਸਟਲੀ ਜਿਹੜੇ ਸਾਰੇ ਕੈਨੇਡਾ ਦੇ ਵਿੱਚ ਇਸ ਵੇਲੇ ਮਾਰਕੀਟ ਠੀਕ ਠੀਕ ਚੱਲ ਰਹੀ ਹੈ। ਅਲਬਰਟਾ ਦੇ ਵਿੱਚ ਇੱਕ ਤਰ੍ਹਾਂ ਬੂਮ ਚੱਲ ਰਿਹਾ ਕਿਉਂਕਿ ਅਲਬਰਟਾ ਦੇ ਵਿੱਚ ਜਿਹੜੀ ਪ੍ਰਾਪਰਟੀ ਦੀ ਅਫੋਰਡੇਬਿਲਿਟੀ ਫੈਕਟਰ ਉਹ ਇੱਕ ਨੰਬਰ 1 ਹੈ, ਤੁਸੀਂ ਬਲੀਵ ਨਹੀਂ ਕਰੋਗੇ ਇਸ ਵੇਲੇ ਨੰਬਰ 1 ਪਲੇਸ ਦੇ ਲੋਕੀ ਕੈਨੇਡੀਅਨ ਦੇਖ ਰਹੇ ਹੈ ਉਹ ਐਡਮਿੰਟਨ ਹੈਗਾ, ਉਸ ਤੋਂ ਬਾਅਦ ਥੰਡਰ ਬੇ ਹੈਗਾ, ਸਿੰਪਲੀ ਇੱਕ ਰੀਜ਼ਨ ਕਰਕੇ ਕਿ ਅਸੀਂ ਅਫੋਰਡੇਬਿਲਿਟੀ ਉੱਥੇ ਜ਼ਿਆਦਾ ਹੈਗੀ ਹੈ। ਸੋ ਹੁਣ ਜਿਵੇਂ ਤੁਸੀਂ ਦੱਸਿਆ ਜੀ ਕਿ ਕਿੱਥੇ ਇਨਵੈਸਟ ਕਰਨਾ ਚਾਹੀਦਾ, ਤੇ ਇਹਦਾ ਮਤਲਬ ਹੈ ਜਿਹੜੇ ਤੁਸੀਂ ਇਲਾਕੇ ਦੱਸ ਰਹੇ ਹੋ ਇਹਨਾਂ ਵਿੱਚ ਜ਼ਿਆਦਾ ਇਨਵੈਸਟਮੈਂਟ ਦੇ ਚਾਂਸਸ ਨੇ ਜਾਂ ਪ੍ਰੋਫਿਟੇਬਲ ਹੈ? ਜੀ ਨਹੀਂ, ਇਹ ਜ਼ਰੂਰੀ ਨਹੀਂ ਹੈ ਕਿ ਇਹਨਾਂ ਦੇ ਲੱਗੇ, ਇਹ ਲੋਕ ਇਸ ਕਰਕੇ ਜਾ ਰਹੇ ਹਨ ਕਿ ਉਹਨਾਂ ਦੀ ਜਿਹੜੀ ਸੈਲਰੀ ਹੈਗੀ ਹੈ ਉਹਨਾਂ ਨੇ ਆਪਣੇ ਪ੍ਰਿੰਸੀਪਲ ਰੈਜ਼ੀਡੈਂਸ ਵਾਸਤੇ ਉੱਥੇ ਮੂਵ ਹੋ ਰਹੇ ਹਨ, ਜੀ ਕਿਉਂਕਿ ਟੋਰਾਂਟੋ ਜਾਂ ਵੈਨਕੂਵਰ ਦੇ ਵਿੱਚ ਰਹਿਣਾ ਉਹਨਾਂ ਦੇ ਵਿੱਚ ਜਿਹੜਾ ਕਾਸਟ ਆਫ ਲਿਵਿੰਗ ਉਹ ਕਾਫੀ ਜ਼ਿਆਦਾ ਹੈਗਾ। ਪਰ ਦੂਸਰੇ ਪਾਸੇ ਇਹ ਵੀ ਦੇਖੋ ਕਿ ਜੇ ਤੁਸੀਂ ਆਪਾਂ ਟੋਰਾਂਟੋ ਦੀ ਮਾਰਕੀਟ ਨੂੰ ਦੇਖੀਏ ਤੇ ਟੋਰਾਂਟੋ ਦੀ ਮਾਰਕੀਟ 'ਚ ਜੇ ਤੁਸੀਂ ਇੱਕ ਘਰ 10 ਸਾਲ ਪਹਿਲਾਂ ਲਿਆ ਸੀ ਤੇ ਉਹ ਤੁਹਾਨੂੰ ਘਰ ਨੇ ਮਿਲੀਅਨੇਅਰ ਬਣਾ ਦਿੱਤਾ, ਇੱਕ ਘਰ ਦੀ ਕੀਮਤ 2014 ਦੇ ਵਿੱਚ ਟੋਰਾਂਟੋ ਦੇ ਵਿੱਚ ਡਿਟੈਚ ਘਰ ਦੀ ਕੀਮਤ ਤੇ 2024 ਦੇ ਵਿੱਚ ਸਿਰਫ ਇੱਕੋ ਫਰਕ ਹੈ, ਉਹਦੇ ਉੱਤੇ ਸਿਰਫ 10 ਲੱਖ ਉੱਪਰ ਚਲਾ ਗਿਆ ਹੈ। ਕੀ ਇਹ 10 ਲੱਖ ਉੱਪਰ ਹੋਰ ਮਾਰਕੀਟ 'ਚ ਜਾ ਸਕਦਾ? ਦੇਖੋ ਅਸੀਂ ਹਮੇਸ਼ਾ ਹੀ ਗੱਲ ਕਰਦੇ ਹਾਂ ਕਿ ਜਦੋਂ ਵੀ ਕੋਈ ਇਨਵੈਸਟਮੈਂਟ ਕਰਨੀ ਹੈ ਤੇ ਉਸਨੂੰ ਬੜਾ ਸੋਚ ਸਮਝ ਕੇ ਔਰ ਫੈਕਟ ਬੇਸ ਤੇ ਕਰਨਾ, ਨਾ ਕਿ ਲਾਲਚ ਵਿੱਚ ਆ ਕੇ ਕਰਨਾ, ਨਾ ਆਪਾਂ ਭੇਡ ਚਾਲ ਕਰਨੀ ਆ ਕਿ ਬਾਕੀ ਲੈ ਰਹੇ ਮੈਂ ਵੀ ਲੈ ਰਿਹਾ, ਫਿਰ ਕੰਸਟਰਕਸ਼ਨ ਲਾਈ ਚਲੋ ਲਾਈਨਾਂ ਲੱਗੀਆਂ ਮੈਂ ਵੀ ਲਾਈਨ ਲਾ ਦਿਆਂ, ਇਹ ਇਨਵੈਸਟਿੰਗ ਨਹੀਂ ਹੈ, ਇਹ ਸਪੈਕੂਲੇਸ਼ਨ ਹੈਗੀ ਆ। ਤੇ ਫਿਰ ਕਿੱਥੇ ਇਨਵੈਸਟ ਕਰਨ ਦਾ ਇਸ ਵੇਲੇ ਮੌਕਾ ਹੈ ਜੀ, ਕਿੱਥੇ ਇਨਵੈਸਟ ਕਰਨਾ ਚਾਹੀਦਾ ਜੇ ਕਰਨਾ ਹੋਵੇ ਤਾਂ ਕੈਨੇਡਾ ਦੇ ਵਿੱਚ? ਦੇਖੋ ਕੈਨੇਡਾ ਜਦੋਂ ਅਸੀਂ ਇਨਵੈਸਟਮੈਂਟ ਕਰਦੇ ਹਾਂ ਤੇ ਉਹਦੇ ਹਰ ਪ੍ਰਾਪਰਟੀ ਲੈਣ ਤੋਂ ਪਹਿਲਾਂ ਐਨਾਲਿਸਿਸ ਕੀਤੇ ਜਾਂਦੇ ਆ, ਤੁਹਾਡੀ ਟੀਮ ਦੇ ਵਿੱਚ ਬਹੁਤ ਸਾਰੇ ਮੈਂਬਰ ਹੋਣੇ ਚਾਹੀਦੇ ਆ। ਸਭ ਨੂੰ ਵੱਡੀ ਗੱਲ ਹੈ ਕਿ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਕੈਨੇਡਾ ਦੇ ਵਿੱਚ ਜਿਹੜਾ ਤੁਹਾਡਾ ਸਭ ਨੂੰ ਵਰਸਟ ਪਾਰਟਨਰ ਉਹ ਹੈਗਾ ਟੈਕਸ ਮੈਨ। ਜਦੋਂ ਤੁਸੀਂ ਕੋਈ ਪ੍ਰਾਪਰਟੀ ਲੈ ਕੇ ਵੇਚਦੇ ਹੋ ਤਾਂ ਕੀ ਤੁਹਾਡੀ ਕਿੰਨੀ ਪਰਸੈਂਟੇਜ ਉਹਦਾ ਪ੍ਰੋਫਿਟ ਟੈਕਸ ਮੈਨ ਨੂੰ ਜਾਏਗਾ, ਉਸਨੂੰ ਅਸੀਂ ਕਿਸ ਤਰ੍ਹਾਂ ਵਾਪਸ ਕਰਨਾ? ਦੂਸਰੀ ਗੱਲ, ਗਰੋਥ ਕਿੱਥੇ ਹੈ, ਤੁਹਾਡੇ ਕੰਫਰਟ ਲੈਵਲ ਕਿੱਥੇ ਹੈਗਾ, ਕੀ ਤੁਸੀਂ ਇੱਕ ਸਿੰਗਲ ਫੈਮਿਲੀ ਘਰ ਲੈਣਾ ਚਾਹੁੰਦੇ ਹੋ ਜਾਂ ਮਲਟੀ ਯੂਨਿਟ ਪ੍ਰਾਪਰਟੀ ਲੈਣਾ ਚਾਹੁੰਦੇ ਹੋ, ਮਲਟੀ ਫੈਮਿਲੀ? ਹੁਣ ਮੈਂ ਤੁਹਾਨੂੰ ਸਿੰਪਲ ਜੀ ਗੱਲ ਦੱਸਾਂ ਕਿ ਤੁਸੀਂ ਇੱਕ ਸੋਚ ਰਹੇ ਹੋ ਕਿ ਯਾਰ ਮੈਂ ਇੱਕ ਸਿੰਗਲ ਫੈਮਿਲੀ ਘਰ ਲਾਂਗਾ ਤਾਂ 20% ਡਾਊਨ ਪਾਵਾਂਗਾ, ਉਹਦੇ ਵਿੱਚ ਮੈਂ $2.5 ਲੱਖ ਡਾਊਨ ਦਿਆਂਗਾ। ਦੂਜੇ ਪਾਸੇ ਤੁਸੀਂ ਇਹ ਸੋਚਦੇ ਹੋ ਕਿ ਮੈਂ $2.5 ਲੱਖ ਦੇ ਵਿੱਚ $5 ਮਿਲੀਅਨ ਵੀ ਪ੍ਰਾਪਰਟੀ ਲੈ ਸਕਦਾ, ਉਹਦੇ ਵਿੱਚ 15 ਯੂਨਿਟ ਹੋਣਗੇ 20 ਯੂਨਿਟ ਹੋਣਗੇ, ਕੀ ਮੈਨੂੰ ਉਹ ਜ਼ਿਆਦਾ ਫਾਇਦੇਮੰਦ ਹੈ? ਹੁਣ ਇਹ ਜਿਹੜੀ ਚੀਜ਼ਾਂ ਹੈਗੀਆਂ ਇਹ ਰਿਸਕ ਅਸੈਸਮੈਂਟ ਹੁੰਦੇ ਆ, ਤੁਹਾਡਾ ਆਪਣੇ ਕੰਫਰਟੇਬਲ ਹੁੰਦਾ, ਕਹਿੰਦਾ ਇਨਵੈਸਟਰ ਆਪਣੇ ਬੇਸਿਕ ਤੇ ਫੰਡਾਮੈਂਟਲਸ ਨੂੰ ਦੇਖਦਾ, ਉਹ ਭਾਵੇਂ ਛੋਟੇ ਤੋਂ ਛੋਟੇ ਸ਼ਹਿਰ 'ਚ ਇਨਵੈਸਟ ਕਰ ਲਏ ਤਾਂ ਵੱਡੇ ਤੋਂ ਵੱਡੇ ਸ਼ਹਿਰ 'ਚ ਕਰ ਲਵੇ, ਪਰ ਜੀ ਉਸਦੇ ਆਪਣਾ ਕੰਫਰਟ ਲੈਵਲ ਜ਼ਰੂਰੀ ਹੈ। ਜਿਹੜੀ ਇਹ ਭੱਜ ਦੌੜ ਹੈ ਨਾ ਕਿ ਉੱਥੇ ਮਾਰਕੀਟ 'ਚ ਗਰਮ ਹੋ ਗਈ ਤਾਂ ਉੱਥੇ ਚਲੇ ਜਾਈਏ, ਹੁਣ ਠੰਡੀ ਹੋ ਗਈ ਤਾਂ ਉੱਥੇ ਚਲੇ ਜਾਈਏ, ਉਹਦੇ ਵਿੱਚ ਜੇ ਤੁਸੀਂ ਅਖੀਰ 'ਤੇ ਦੇਖੋ ਕਿ ਉਹਦੇ ਵਿੱਚ ਸ਼ਾਰਟ ਫੋਰ ਦਾ ਸ਼ਾਰਟ ਟਰਮ ਵਾਸਤੇ ਤੁਹਾਨੂੰ ਲੱਗਦਾ ਕਿ ਬੜੇ ਪੈਸੇ ਬਣਗੇ, ਪਰ ਲੌਂਗ ਟਰਮ ਵਾਸਤੇ ਉਹ ਇੰਨਾ ਜ਼ਿਆਦਾ ਸਕਸੈਸਫੁਲ ਫਾਰਮੂਲਾ ਨਹੀਂ ਹੈਗਾ। ਤੇ ਕਿਸ ਕਿਸਮ ਦੀ ਪ੍ਰਾਪਰਟੀ ਵਿੱਚ ਇਨਵੈਸਟ ਕਰਨ ਬਾਰੇ ਵਿਚਾਰ ਕਰਨਾ ਚਾਹੀਦਾ ਜੀ? ਦੇਖੋ ਤੁਸੀਂ ਪਹਿਲਾਂ ਆਪਣਾ ਪ੍ਰਿੰਸੀਪਲ ਰੈਜ਼ੀਡੈਂਸ ਲਵੋ, ਪ੍ਰਿੰਸੀਪਲ ਰੈਜ਼ੀਡੈਂਸ ਬੜਾ ਜ਼ਰੂਰੀ ਹੈਗਾ। ਪ੍ਰਿੰਸੀਪਲ ਰੈਜ਼ੀਡੈਂਸ ਦੇ ਵਿੱਚ ਤੁਹਾਨੂੰ ਗਵਰਨਮੈਂਟ ਨੇ ਕਈ ਤਰ੍ਹਾਂ ਦੀ ਸਹਾਇਤਾ ਦਿੰਦੀ ਆ, ਇਹਦੇ ਵਿੱਚ 3-4 ਪ੍ਰਿੰਸੀਪਲ ਹੈਗੇ ਨੇ, ਮੈਂ ਸਭ ਨੂੰ ਆਪਣੇ ਸੁਜੈਸਟ ਕਰਦਾ ਕਿ ਪਹਿਲਾਂ ਡੈਫੀਨੇਟਲੀ ਦੇਖੋ ਕਿ ਕੀ ਤੁਹਾਨੂੰ ਫੋਰਗਿਵੇਬਲ ਡਾਊਨ ਪੇਮੈਂਟ ਮਿਲ ਸਕਦੀ ਹੈਗੀ ਆ, ਕੀ ਤੁਸੀਂ FHSA ਖੋਲਿਆ ਹੈ,
ਕੀ ਤੁਸੀਂ ਆਪਣੀ ਹੋਮ ਬਾਇਰਸ ਪਲਾਨ ਯੂਜ਼ ਕਰ ਸਕਦੇ ਹੋ, ਕੀ ਤੁਸੀਂ ਕੋਈ ਨਵੀਂ ਸਟ੍ਰੈਟਜੀ ਯੂਟੀਲਾਈਜ਼ ਕਰ ਸਕਦੇ ਹੋ ਕਿ ਤੁਹਾਨੂੰ ਟੈਕਸ ਮੈਨ ਹੀ ਸਾਰੇ ਪੈਸੇ ਡਾਊਨ ਪੇਮੈਂਟ ਦੇ ਦੇ ਬਈ। ਹੁਣ ਇਹਨਾਂ ਚੀਜ਼ਾਂ ਨੂੰ ਸਮਝਣ ਵਾਸਤੇ ਤੁਹਾਨੂੰ ਪ੍ਰੋਪਰ ਐਜੂਕੇਸ਼ਨ ਚਾਹੀਦੀ ਆ, ਕਿਉਂਕਿ ਇਸ ਤਰ੍ਹਾਂ ਹੁੰਦਾ ਕਿ ਅਸੀਂ ਭੱਜ ਦੌੜ ਕਰਦੇ ਹਾਂ। ਦੇਖੋ, ਰੀਅਲ ਸਟੇਟ ਇਨਵੈਸਟਮੈਂਟ ਸਭ ਨੂੰ ਵੱਡਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਰਜ਼ਾ ਹੈਗਾ, ਇਹ ਕਰਜ਼ੇ ਨੂੰ ਲਾਈਟੀ ਨਾ ਲਓ। ਹੁਣ ਮੈਂ ਸਿੰਪਲ ਜੀ ਗੱਲ ਦੱਸਾਂ ਕਿ ਇੱਕ ਮੈਂ ਇੱਕ ਕਿਸੇ ਆਪਣੇ ਬੰਦੇ ਦੀ ਗੱਲ ਕਰ ਰਿਹਾ ਕਿ ਉਸ ਨੇ ਘਰ ਲਿਆ $2 ਮਿਲੀਅਨ ਦਾ, ਤੇ ਉਹਨਾਂ ਦੀ 2% ਤੇ ਮੋਰਗੇਜ ਸੀ। ਹੁਣ ਉਹ ਕਹਿੰਦੇ ਜੀ ਅਸੀਂ ਮੋਰਗੇਜ ਦੀ ਜਿਹੜੀ ਕਿਸ਼ਤ ਹੈ ਉਹਨੂੰ ਵਧਾ ਤਾਂ ਨਹੀਂ ਸਕਦੇ, ਪਰ ਇੰਟਰਸਟ ਰੇਟ ਵੱਧ ਗਿਆ। ਹੁਣ ਉਹਨਾਂ ਦਾ ਜਿਹੜਾ ਕਰਜ਼ਾ ਉਹ 90 ਸਾਲ ਦੇ ਬਾਅਦ ਉਤਰੇਗਾ, 90 ਸਾਲ ਬਾਅਦ। ਹੁਣ ਇਹ ਦੱਸੋ ਕਿ ਉਹ ਜਿਹੜਾ ਕਰ ਲਿਆ, ਕੀ ਉਹਨਾਂ ਨੂੰ ਜੀ ਸਮਝ ਹੁੰਦੀ, ਕਿ ਉਹਨਾਂ ਨੂੰ ਜੇ ਪਤਾ ਹੁੰਦਾ ਕਿ ਇਹ ਜਿਹੜਾ 90 ਸਾਲ ਦਾ ਕਰਜ਼ਾ ਜਿਹੜਾ ਉਹਨਾਂ ਦਾ ਸਹੀ ਹੈ ਵਨ ਪੁਆਇੰਟ ਫਾਈਵ ਮਿਲੀਅਨ ਦਾ ਫਸਟ ਮੋਰਗੇਜ ਹੈ, ਉਹਤੇ ਟੋਟਲ ਕਿੰਨਾ ਵਿਆਜ ਜਾਏਗਾ, ਕੀ ਉਹ 25 ਸਾਲ 'ਚ ਪੇ ਆਫ ਹੋ ਸਕਦੀ ਹੈ, ਕੀ 12 ਸਾਲ 'ਚ ਪੇ ਆਫ ਹੋ ਸਕਦੀ ਹੈ। ਇਹ ਚੀਜ਼ਾਂ ਨੂੰ ਪਹਿਲਾਂ ਨਜ਼ਰਅੰਦਾਜ਼ ਰੱਖ ਕੇ ਇਨਵੈਸਟਮੈਂਟ ਕਰਨੀ ਚਾਹੀਦੀ ਆ। ਸੇਲਸ ਪਿਚ ਤੇ ਜਦੋਂ ਅਸੀਂ ਫੈਕਟਸ ਦੀ ਗੱਲ ਕਰਦੇ ਆਂ ਤੇ ਕਿੱਥੋਂ ਵਿਅਕਤੀ ਇਨਵੈਸਟ ਕਰਨ ਵਾਸਤੇ ਇਨਵੈਸਟਮੈਂਟ ਵਾਸਤੇ ਇਹਦੇ ਫੈਕਟਸ ਜਿਹੜੇ ਨੇ ਉਹ ਹਾਸਲ ਕਰ ਸਕਦਾ ਹੈ ਜੀ? ਆਪਣੀ ਭੇਡ ਚਾਲ ਕਰਦੇ ਹੋ ਤੇ ਹੁੰਦਾ ਕਿ ਮੇਰੇ ਦੋਸਤ ਨੇ ਕਰ ਲਿਆ ਮੈਂ ਵੀ ਲੈ ਲਵਾਂ, ਕੋਈ ਤੁਸੀਂ ਕੋਈ ਡਿਊ ਡਿਲੀਜੈਂਸ ਕੀਤੀ, ਚਲੋ ਠੀਕ ਹੈ ਜੀ ਨਵੇਂ ਘਰ ਬਣ ਰਿਹਾ, ਨਵੇਂ ਘਰ ਬਣ ਰਿਹਾ, ਮੇਰੇ ਦੋਸਤ ਨੇ 2 ਲੈ ਲਏ ਮੈਂ ਵੀ 2 ਲੈ ਲਾਂ, ਇਹ ਭੇਡ ਚਾਲ ਹੈਗੀ ਆ। ਜਿਹੜੇ ਇਨਵੈਸਟਰ ਹੁੰਦੇ ਆ, ਇਨਵੈਸਟਰ ਉਹ ਆਪਣੀ ਫਿਜ਼ੀਬਿਲਿਟੀ ਸਟੱਡੀ ਕਰਦੇ ਆ, ਉਹ ਆਪਣੇ CPA ਦੇ ਨਾਲ ਬੈਠਦੇ ਆ, ਅਕਾਊਂਟੈਂਟ ਦੇ ਨਾਲ ਬੈਠਦੇ ਆ, ਵਕੀਲ ਦੇ ਨਾਲ ਬੈਠਦੇ ਆ, ਉਹਨਾਂ ਦੀ ਆਪਣੀ ਟੀਮ ਹੁੰਦੀ ਹੈ ਕਿ ਇਨਵੈਸਟਮੈਂਟ 'ਚ ਕਿੰਨੇ ਪੈਸੇ ਹੈਗੇ ਆ, ਇਹ ਇਨਵੈਸਟਮੈਂਟ ਦਾ ਕੀ ਫਾਇਦਾ ਕੀ ਨੁਕਸਾਨ ਆ, ਮੈਂ ਜਦੋਂ ਇਨਵੈਸਟ ਕਰ ਰਿਹਾ ਕਿ ਇਹਨੂੰ ਮੈਂ ਹਮੇਸ਼ਾ ਇੱਕ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਕਿ ਜੱਦੀ ਪ੍ਰਾਪਰਟੀ ਰੱਖਣੀ, ਕਦੇ ਵੀ ਵੇਚਣੀ ਹੈਗੀ। ਜਿਹੜੀ ਇਹ ਪ੍ਰਾਪਰਟੀ ਹੈ ਇਹ ਇਹਦੀ ਜਿਹੜੀ ਓਨਰਸ਼ਿਪ ਹੈ ਕਿਹਦੇ ਨਾਂ 'ਤੇ ਲੈਣੀ ਹੈ, ਕੀ ਆਪਣੇ ਨਾਂ 'ਤੇ ਲੈਣੀ ਚਾਹੀਦੀ ਹੈ, ਕਾਰਪੋਰੇਸ਼ਨ ਦੇ ਨਾਮ 'ਤੇ ਲੈਣੀ ਚਾਹੀਦੀ ਹੈ, ਕੀ ਮੈਨੂੰ ਟਰੱਸਟ ਬਣਾਉਣਾ ਚਾਹੀਦਾ। ਹੁਣ ਇਹ ਜਿਹੜੀ ਚੀਜ਼ਾਂ ਹੈਗੀਆਂ ਇਹ ਤੁਹਾਡੇ ਵਕੀਲ ਦੇ ਹਿਸਾਬ ਨਾਲ, ਅਕਾਊਂਟੈਂਟ ਦੇ ਹਿਸਾਬ ਨਾਲ ਐਗਜ਼ਿਟ ਸਟ੍ਰੈਟਜੀ ਪਲਾਨ ਕਰਕੇ, ਫਿਰ ਇਸ ਤੋਂ ਬਾਅਦ ਉਹਦਾ ਦੇਖਣਾ ਕਿ ਉਹ ਜਿਹੜੀ ਪ੍ਰਾਪਰਟੀ ਹੈ ਕਿ ਇਹ ਪ੍ਰਾਪਰਟੀ ਅੱਜ ਤੋਂ 10 ਸਾਲ ਬਾਅਦ 20 ਸਾਲ ਬਾਅਦ 10 ਗੁਣਾ ਹੋ ਜਾਏਗੀ, ਕਿ ਇਹਦੇ ਵਿੱਚ ਰੀਜ਼ਨਿੰਗ ਹੋ ਸਕਦੀ ਹੈ। ਇਹ ਬਹੁਤ ਸਾਰੀਆਂ ਚੀਜ਼ਾਂ ਫੈਕਟਰ ਅਸੀਂ ਇਨਵੈਸਟਰ ਇੱਕ ਬੜੇ ਪਹਿਲਾਂ ਧਿਆਨ ਨਾਲ ਸਟੱਡੀ ਕਰ ਲੈਂਦਾ, ਨਾ ਕਿ ਭੇਡ ਚਾਲ ਕਰ ਲੈਂਦਾ ਕਿ ਨਹੀਂ ਜੀ ਰੀਅਲਟਰ ਨੇ ਕਿਹਾ ਨਹੀਂ ਭਾਜੀ ਆ ਜਾਓ ਇਹ ਪ੍ਰਾਪਰਟੀ ਹੁਣ ਡਬਲ ਹੋ ਜਾਣੀ ਆ, ਜਾਂ ਬਿਲਡਰ ਨੇ $1 ਲੱਖ ਵਧਾ ਦੇਣਾ, ਉਹ ਭੇਡ ਚਾਲ ਆ, ਉਹਨੂੰ ਸਪੈਕੂਲੇਸ਼ਨ ਤੌਰ ਤੇ ਅਸੀਂ ਇਨਵੈਸਟਮੈਂਟ ਮੰਨਦੇ ਹਾਂ। ਸੋ ਜਿਨ੍ਹਾਂ ਪ੍ਰੋਪਰਟੀਜ਼ ਕੋਲ ਬੇਸਮੈਂਟ ਅਪਾਰਟਮੈਂਟ ਹੈਗੇ, ਬੇਸਮੈਂਟ ਸੁਈਟ ਹੈਗੀ ਆ, ਅਪਾਰਟਮੈਂਟ ਹੈ, ਗਾਰਡਨ ਸੁਈਟ ਹੈਗੀ ਆ, ਕੋਚ ਹਾਊਸ ਹੈਗਾ ਆ, ਕੀ ਉਹਦੇ ਨਾਲ ਵੈਲਿਊ ਵੱਧਦੀ ਹੈ ਜੀ ਘਰਦੀ, ਜਾਂ ਕੀ ਫਰਕ ਪੈਂਦਾ ਹੈ? ਦੇਖੋ ਜੀ, ਇਹ 2 ਤਰ੍ਹਾਂ ਦੇ ਤਰੀਕੇ ਹੈਗੇ ਕਿ ਜਿਹੜੇ ਬਹੁਤ ਸਾਰੇ ਜਿਹੜੇ ਬਹੁਤ ਅਮੀਰ ਇਲਾਕੇ ਆ ਉਹਦੇ ਵਿੱਚ ਲੋਕ ਨਹੀਂ ਪਸੰਦ ਕਰਦੇ ਕਿ ਉਹਨਾਂ ਘਰਾਂ ਦੇ ਵਿੱਚ ਕੋਈ ਕਿਰਾਏਦਾਰ ਰਹੇ। ਜਿਹੜੇ ਹੁਣ ਐਵਰੇਜ ਘਰ ਹੈਗੇ ਆ, ਜਾਂ ਮੀਡੀਅਮ ਹੈਗੇ ਆ, ਜਾਂ ਬਿਲੋ ਐਵਰੇਜ ਹੈਗੇ ਆ, ਉਹਨਾਂ ਘਰਾਂ ਦੇ ਵਿੱਚ ਜਿਹੜੇ ਫਸਟ ਟਾਈਮ ਹੋਮ ਬਾਇਰ ਹੈਗੇ ਆ, ਉਹ ਮੋਸਟਲੀ ਫਸਟ ਟਾਈਮ ਹੋਮ ਬਾਇਰ ਲਈ ਤਾਂ ਜ਼ਿਆਦਾ ਪ੍ਰੋਬਲਮ ਹੁੰਦੀ ਆ, ਉਹਨਾਂ ਨੂੰ ਹੁੰਦੀ ਹੈ ਕਿ ਸਾਨੂੰ ਕੋਈ ਸਪਲੀਮੈਂਟ ਇਨਕਮ ਹੋ ਜਾਵੇ। ਸਪਲੀਮੈਂਟ ਇਨਕਮ ਦਾ ਹੋਗਾ ਕਿ ਜੇ ਬੇਸਮੈਂਟ ਦੇ ਵਿੱਚ ਇਨਲਾਸ ਸੂਈਟ ਬਣਾ ਦੇਵੇ, ਕਿ ਤੁਹਾਨੂੰ ਲੋਕਲ ਮਿਊਨਿਸਪੈਲਿਟੀ $50,000 ਮੁਫਤ ਦੇ ਰਹੀ ਹੈ, ਜਾਂ CMHC ਤੁਹਾਨੂੰ ਦੇ ਰਹੀ ਹੈ, ਕਿ ਤੁਸੀਂ ਇਹਦੇ ਵਿੱਚ ਗਾਰਡਨ ਸੂਈਟ ਬਣਾਉਣਾ ਚਾਹੁੰਦੇ ਹੋ ਆਪਣੇ ਮਾਂ ਬਾਪ ਵਾਸਤੇ, ਜਾਂ ਡਿਸੇਬਲ ਰਿਲੇਟਿਵਸ ਵਾਸਤੇ, ਕਿ ਤੁਸੀਂ ਕੋਚ ਹਾਊਸ ਬਣਾਉਣਾ ਚਾਹੁੰਦੇ ਹੋ। ਇਹਨਾਂ ਚੀਜ਼ਾਂ ਨੂੰ ਪਹਿਲਾਂ ਲੈਣ ਤੋਂ ਪਹਿਲਾਂ, ਜਾਂ ਇਹਨਾਂ ਚੀਜ਼ਾਂ ਨੂੰ ਦੇਖਣ ਤੋਂ ਪਹਿਲਾਂ ਇਹਨਾਂ 'ਚ ਦੇਖ ਲਓ ਕਿ ਜੇ ਗੌਰਮੈਂਟ ਤੁਹਾਨੂੰ 50,000 ਦੇ ਰਹੀ ਹੈ ਤੇ ਨਾਲ ਕੀ ਕਹਿ ਰਹੀ ਹੈ, ਨਾਲ ਇਹ ਕਹਿ ਰਹੀ ਕਿ ਤੁਸੀਂ 15 ਸਾਲ ਵਾਸਤੇ ਇਸ ਨੂੰ ਇੰਨੇ ਕਿਰਾਏ ਤੇ ਚੜਾਉਣਾ ਹੈਗਾ। ਦੇਖੋ, ਗੌਰਮੈਂਟ ਨੇ ਹਮੇਸ਼ਾ ਹੀ ਰੀਅਲ ਸਟੇਟ ਵਾਸਤੇ 250 ਤੋਂ ਜ਼ਿਆਦਾ ਹਰ ਤਰ੍ਹਾਂ ਦੀ ਗ੍ਰਾਂਟ ਦਿੰਦੀ ਹੈ। ਆਮ ਬੰਦੇ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਹੈਗਾ। ਇਹ ਗ੍ਰਾਂਟਸ ਦਾ ਕਈ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ, ਕਈਆਂ ਨੂੰ ਨਹੀਂ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ
ਇੱਕ ਮੇਰੇ ਸਟੂਡੈਂਟ ਨੇ 1993 ਦੇ ਵਿੱਚ ਜਦੋਂ ਮਾਰਕੀਟ ਡਿਪਰੈਸ ਸੀ ਤੇ ਉਹਨਾਂ ਨੇ ਇੱਕ ਛੋਟੀ ਜਿਹੀ ਅਪਾਰਟਮੈਂਟ ਬਿਲਡਿੰਗ ਲਈ 16 ਯੂਨਿਟ ਦੀ ਟੋਰਾਂਟੋ ਦੇ ਵਿੱਚ ਉਹ ਬਿਲਡਿੰਗ ਲਈ ਸੀ 5,80,000 ਦੀ। ਉਸੇ ਵੇਲੇ ਗਵਰਨਮੈਂਟ ਨੇ ਉਹਨਾਂ ਨੂੰ $2,80,000 ਦਾ ਗ੍ਰਾਂਟ ਦਿੱਤਾ ਕਿ ਤੁਸੀਂ ਰੈਨੋਵੇਟ ਕਰੋ। ਪਹਿਲੇ ਦਿਨ ਤੋਂ ਹੀ ਉਹ ਜਿਹੜੀ ਪ੍ਰਾਪਰਟੀ ਸੀ ਬੜਾ ਅੱਛਾ ਕੈਸ਼ ਫਲੋ ਸੀ ਉਹਨਾਂ ਦਾ ਹੈਗਾ ਸੀ ਕਿ ਜਦੋਂ ਇਹ ਪ੍ਰਾਪਰਟੀ ਡਬਲ ਹੋ ਜਾਏਗੀ ਅਸੀਂ ਵੇਚ ਦਿਆਂਗੇ। ਜਦੋਂ ਡਬਲ ਹੋ ਗਿਆ ਕਹਿੰਦੇ ਨਹੀਂ ਨਹੀਂ ਵੇਚਣੀ, ਇਹ ਜਦੋਂ ਪ੍ਰਾਪਰਟੀ 10 ਗੁਣਾ ਹੋਏਗੀ ਫਿਰ ਵੇਚਾਂਗੇ। ਜੀ ਜੀ ਤੇ ਉਹਨਾਂ ਨੇ ਉਸ ਪ੍ਰਾਪਰਟੀ ਲੈਣ ਵਾਸਤੇ ਸਿਰਫ $30,000 ਖਰਚਿਆ ਸੀ ਤੇ ਹੁਣ ਉਹਨਾਂ ਨੇ ਹੁਣ ਆ ਕੇ ਬਿਲਡਿੰਗ ਵੇਚੀ ਹੈ ਤੇ ਉਹ ਸਿਰਫ 6 ਮਿਲੀਅਨ ਦੀ ਵੇਚੀ ਆ। 10 ਗੁਣਾ ਹੋ ਤੇ ਉਹਨਾਂ ਦਾ ਹੈਗਾ ਸੀ ਕਿ ਜਦੋਂ 10 ਗੁਣਾ ਹੋ ਜਾਏਗੀ ਅਸੀਂ ਵੇਚ ਦਿਆਂਗੇ। ਜੀ ਦੇਖੋ ਇਸ ਨੂੰ ਕਹਿੰਦੇ ਜਨਰੇਸ਼ਨਲ ਵੈਲਥ। ਹੁਣ ਯਾ ਉਹਨਾਂ ਨੇ 30 ਸਾਲ ਹਰ ਮਹੀਨੇ 4 ਤੋਂ 5,000, 7,000, 10,000 ਇਨਕਮ ਹਰ ਮਹੀਨੇ ਉਹਨਾਂ ਨੂੰ ਉਸ ਪ੍ਰਾਪਰਟੀ ਤੋਂ ਆ ਰਹੀ ਸੀ। ਹੁਣ ਇਹਨੂੰ ਕਹਿੰਦੇ ਜਨਰੇਸ਼ਨਲ ਵੈਲਥ ਜਾਂ ਲੌਂਗ ਟਰਮ ਵੈਲਥ। ਜੀ ਤੇ ਜਦੋਂ ਅਸੀਂ ਆਪਣੀ ਇਨਵੈਸਟਮੈਂਟ ਵਾਸਤੇ ਸੋਚਦੇ ਹਾਂ, ਕਈ ਇਨਵੈਸਟਮੈਂਟ ਸਾਡੇ ਸ਼ਾਰਟ ਟਰਮ ਵਾਸਤੇ ਹੁੰਦੇ ਹਨ, ਕੋਈ ਮਿਡ ਟਰਮ, ਕੋਈ ਲੌਂਗ ਟਰਮ, ਕਈ ਹੁੰਦੇ ਜਨਰੇਸ਼ਨਲ ਵੈਲਥ, ਕਦੇ ਅਸੀਂ ਵੇਚਣੇ ਹੀ ਨਹੀਂ ਹੈਗੇ, ਉਹ ਸਾਡੇ ਪੋਤਿਆਂ ਦੋਤਿਆਂ ਤੱਕ ਜਾਊਗੀ। ਸਹੀ ਹੈ ਇਹ ਚੀਜ਼ਾਂ ਨੂੰ ਪਹਿਲਾਂ ਸੋਚ ਕੇ ਨਾਲੇ ਇਸ ਤੇ ਦੇਖੋ ਕਿ ਇਹਦੇ ਟੈਕਸ ਬੈਨੀਫਿਟ ਹੈ, ਕੀ ਇਹਦੇ ਤੁਹਾਨੂੰ ਟੈਕਸ ਦਾ ਸ਼ੈਲਟਰ ਮਿਲ ਰਿਹਾ ਹੈਗਾ, ਕੀ ਇਹ ਵਾਕਈ ਫੀਸੀਬਲ ਹੈਗਾ, ਕੀ ਤੁਹਾਨੂੰ ਗਵਰਨਮੈਂਟ ਦੀ ਹੋਰ ਗ੍ਰਾਂਟਸ ਮਿਲ ਸਕਦੇ ਹੈਗੇ ਆ, ਕਿਸ ਤਰ੍ਹਾਂ ਦੇ ਤੁਹਾਡੇ ਕੋਲ ਟੈਨੈਂਟ ਹੈਗੇ ਆ, ਇਹ ਚੀਜ਼ਾਂ ਦਾ ਬਹੁਤ ਧਿਆਨ ਜ਼ਰੂਰੀ ਆ। ਜੀ ਜੇ ਤੇ ਲੌਂਗ ਟਰਮ ਵਾਸਤੇ ਜੇ ਇਨਵੈਸਟ ਕਰਨਾ ਹੋਵੇ ਤਾਂ ਸਿਟੀ ਵਿੱਚ ਕਿੱਥੇ ਇਨਵੈਸਟ ਕਰਨਾ ਚਾਹੀਦਾ ਜੀ? ਦੇਖੋ ਸਿਟੀ ਦੇ ਵਿੱਚ ਇਨਵੈਸਟ ਕਰਨ ਤੋਂ ਪਹਿਲਾਂ ਤੁਸੀਂ ਇਹ ਦੇਖੋ ਕਿ ਤੁਹਾਡੀ ਸਟ੍ਰੈਟਜੀ ਕੀ ਹੈ, ਕੀ ਤੁਸੀਂ ਡਿਵੈਲਪਰ ਹੈਗੇ ਹੋ, ਕੀ ਤੁਸੀਂ ਕਨਵਰਜਨ ਕਰਨਾ ਚਾਹੁੰਦੇ ਹੋ, ਕੀ ਤੁਸੀਂ ਸਿੰਗਲ ਫੈਮਿਲੀ ਨੂੰ ਲੈ ਕੇ ਉਹਦੇ ਵਿੱਚ ਮਲਟੀ ਯੂਨਿਟ ਬਣਾਉਣਾ ਚਾਹੁੰਦੇ ਹੋ, 6-story ਬਿਲਡਿੰਗ ਬਣਾਉਣਾ ਚਾਹੁੰਦੇ ਹੋ, ਕਮਰਸ਼ਲ ਬਣਾਉਣਾ ਚਾਹੁੰਦੇ ਹੋ, ਜਾਂ ਤੁਸੀਂ ਸਿਰਫ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ ਕਿ ਨਹੀਂ ਜਿੱਦਾਂ ਦੀ ਪ੍ਰਾਪਰਟੀ ਮੈਂ ਦੇ ਰੱਖਾਂਗਾ ਮੈਂ ਕੁਛ ਨਹੀਂ ਕਰਨਾ ਤੇ ਮੈਨੂੰ ਅੱਛਾ ਕੈਸ਼ ਫਲੋ ਆਉਣਾ ਚਾਹੀਦਾ, ਉਹਦੇ ਵਾਸਤੇ ਅਸੀਂ ਇਹ ਦੇਖਦੇ ਹਾਂ ਕਿ ਪਹਿਲਾਂ ਇੰਪਲੋਇਮੈਂਟ ਕਿੱਥੇ ਹੈਗੀ ਆ ਔਰ ਕਿੱਥੋਂ ਦੇ ਕਿਸ ਤਰ੍ਹਾਂ ਦੇ ਟੈਨੈਂਟ ਹੈਗੇ ਆ, ਕੀ ਤੁਸੀਂ ਪਸੰਦ ਕਰਦੇ ਜਿਹੜੇ ਟੈਨੈਂਟ ਵਿਚਾਰਿਆਂ ਦੇ ਜਿਹਨਾਂ ਦੀ ਇਨਕਮ ਥੋੜ੍ਹੀ ਆ ਉਹਨਾਂ 'ਚ 20-30 ਈਅਰ ਜ਼ਿਆਦਾ ਹੋਏਗੀ। ਜੇ ਤੁਸੀਂ ਕੋਈ ਪ੍ਰਾਪਰਟੀ ਲੈ ਰਹੇ ਹੋ ਜਿੱਦਾਂ ਹੁਣ ਟੋਰਾਂਟੋ ਤੇ ਵੈਨਕੂਵਰ ਵਿੱਚ, ਇਹ ਇੱਕ ਬੜੀ ਕਾਮਨ ਜੀ ਸੇਇੰਗ ਹੈ ਕਿ ਪੀਪਲ ਲਿਵ ਇਨ ਟੋਰਾਂਟੋ ਆਰ ਸਿੰਗਲ ਐਂਡ ਵੈਲਥੀ, ਸਿੰਗਲ ਐਂਡ ਵੈਲਥੀ ਪੀਪਲ ਲਿਵ ਇਨ ਟੋਰਾਂਟੋ ਐਂਡ ਵੈਨਕੂਵਰ ਇਨ ਦਸ ਕਾਂਡੋਸ ਔਰ ਕਾਲ ਪਿਜਨ ਹੋਲਸ। ਜੀ ਹਾਂਜੀ, ਕੂਵਰ ਦਾ ਆਪਣਾ ਲਾਈਫ ਸਟਾਈਲ ਹੈਗਾ ਕਿ ਤੁਸੀਂ ਉਹਨਾਂ ਵਾਸਤੇ ਇਨਵੈਸਟ ਕਰਨਾ ਚਾਹੁੰਦੇ। ਹੁਣ ਟੋਰਾਂਟੋ ਦੇ ਵਿੱਚ ਇੱਕ ਅਪਾਰਟਮੈਂਟ ਹੈ ਜਾਂ ਕੌਂਡੋਮੀਨੀਅਮ ਹੈ, ਉਹ 1 ਬੈਡਰੂਮ ਦਾ 2,500 ਦਾ ਚੜ੍ਹਦਾ ਹੈਗਾ। ਜੇ ਤੁਸੀਂ ਇਸ ਸਟ੍ਰੈਟਜੀ ਨੂੰ ਆਪਣੇ ਹਿਸਾਬ ਨਾਲ ਲਗਾਓ, ਤੁਸੀਂ ਕੋਈ ਨਹੀਂ ਜੀ ਮੈਂ ਤਾਂ ਐਗਜੈਕਟ ਨੂੰ ਰੈਂਟ ਕਰਨਾ ਹੈ, ਮੈਂ ਫਰਨਿਸ਼ ਕਰਾਂਗਾ, ਤੇ ਉਸੇ ਹੀ 1 ਬੈਡਰੂਮ ਕੌਂਡੋਮੀਨੀਅਮ ਦਾ ਕਿਰਾਇਆ $7,500 ਮਿਲ ਜਾਂਦਾ ਹੈ। ਜੀ ਹੁਣ ਇਹਨਾਂ ਚੀਜ਼ਾਂ ਨੂੰ ਫੀਸੀਬਿਲਟੀ ਕਰਨੀ, ਇਹਦੇ ਵਾਸਤੇ ਜਿਹੜਾ ਇਨਵੈਸਟਰ ਹੈ ਉਹਨੂੰ ਪਹਿਲਾਂ ਕੋਚਿੰਗ ਚਾਹੀਦੀ ਹੈ, ਐਜੂਕੇਸ਼ਨ ਚਾਹੀਦੀ ਹੈ, ਫਿਰ ਦੇਖਣਾ ਮੇਰੀ ਟੈਕਸ ਸਟ੍ਰੈਟਜੀ ਕੀ ਹੈ, ਕਿ ਆਪ ਜਿਹੜੇ ਮੈਂ ਇਨਵੈਸਟਮੈਂਟ ਕਰ ਰਿਹਾ ਉਹਦੇ ਜਿਹੜੇ ਡਾਊਨ ਪੇਮੈਂਟ ਹੈ ਮੈਂ ਉਹ ਕਿੱਥੋਂ ਬੋਰੋ ਕਰਨੀ ਹੈ, ਮੈਂ ਆਪਣੇ ਪੱਲਿਓਂ ਨਹੀਂ ਲਾਉਣੀ ਹੈਗੀ ਆ, ਉਹ ਵੀ ਇੱਕ ਟੈਕਸ ਸਟ੍ਰੈਟਜੀ ਹੈਗੀ ਆ। ਰਾਈਟ ਜੀ ਤੇ ਇਸ ਕਰਕੇ ਮੈਂ ਆਪਣੇ ਲੋਕਾਂ ਨੂੰ ਹਮੇਸ਼ਾ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ ਤੁਸੀਂ ਇਨਵੈਸਟਮੈਂਟ ਕਰਨਾ ਹੈ ਪਹਿਲਾਂ ਤੁਹਾਡਾ ਇਨਵੈਸਟਮੈਂਟ ਕੋਚ, ਤੁਹਾਡਾ ਜਿਹੜਾ CPA ਹੈ, ਤੁਹਾਡਾ ਵਕੀਲ, ਉਹਨਾਂ ਤੋਂ ਪਹਿਲਾਂ ਸਲਾਹ ਲਓ। ਜਿੱਦਾਂ ਆਪਾਂ ਬਿਲਕੁਲ ਠੀਕ ਪੰਜਾਬੀ ਵਿੱਚ ਕਹਿ ਦਿੰਦੇ ਹਾਂ, ਅੰਗਰੇਜ਼ੀ ਵਿੱਚ ਕਹਿ ਦਿੰਦੇ ਹਾਂ ਕਿ ਵਕੀਲ ਤੋਂ 2 ਤਰ੍ਹਾਂ ਸਲਾਹ ਲਈ ਜਾ ਸਕਦੀ ਆ, ਜਾਂ ਪਹਿਲਾਂ ਜਾਂ ਬਾਅਦ 'ਚ। ਜੀ ਜਿਹੜੀ ਪਹਿਲਾਂ ਲਓਗੇ ਬੜੀ ਸਸਤੀ ਪੈਂਦੀ ਹੈ, ਬਾਅਦ ਦੇ ਵਿੱਚ ਤਾਂ ਫਿਰ 20 ਸਾਲ ਦਾ ਚੱਕਰ ਪੈ ਜਾਂਦਾ। ਬਿਲਕੁਲ ਠੀਕ ਹੈ ਜੀ। ਜੀ ਤੇ ਡਾਕਟਰ ਸਾਹਿਬ ਇਹ ਵੀ ਦੱਸੋ ਕਿ ਸਾਨੂੰ ਕਿਸੇ ਐਕਸਪਰਟ ਦੀ ਕਿਉਂ ਲੋੜ ਪੈਂਦੀ ਹੈ ਸਾਨੂੰ ਗਾਈਡ ਕਰੇ ਰੀਅਲ ਸਟੇਟ ਇਨਵੈਸਟਮੈਂਟ ਵਾਸਤੇ? ਦੇਖੋ ਜੀ ਐਕਸਪਰਟ ਦੀ ਗੱਲ ਇਸ ਤਰ੍ਹਾਂ ਕਿ ਰੀਅਲ ਸਟੇਟ ਕੋਚਿੰਗ ਮੈਨੂੰ ਕਰਦੇ ਆ 30-32 ਸਾਲ ਹੋ ਗਏ, ਇਨਵੈਸਟਮੈਂਟ ਕਰਦੇ ਕਾਫੀ ਚਿਰ ਹੋ ਗਿਆ। ਇਹਦੇ ਵਿੱਚ ਇੱਕ ਇੱਕ ਛੋਟੀ ਛੋਟੀ ਗਲਤੀ ਚਾਲੀ ਚਾਲੀ ਕਿ ਕਿ ਮਿਲੀਅਨ ਡਾਲਰ ਨੁਕਸਾਨ ਕਰ ਜਾਂਦੀ ਹੈ। ਦੇਖੋ ਤੁਸੀਂ ਇੰਨੀ ਵੱਡੀ ਇਨਵੈਸਟਮੈਂਟ ਕਰ ਰਹੇ ਹੋ ਔਰ ਤੁਹਾਨੂੰ ਉਹਦਾ ਜਿਹੜਾ ਆਪਾਂ ਪੰਜਾਬੀ ਕਹਿੰਦੇ ਉੜਾ ਉੜਾ ਜਾਂ ABC ਨਹੀਂ ਪਤਾ,
ਹੁਣ ਕੱਲ ਹੀ ਮੈਨੂੰ ਇੱਕ ਫੋਨ ਆਇਆ ਸੀ ਕਿ ਕਿਸੇ ਬੰਦੇ ਨੇ ਇੱਕ ਆਪਣੀ ਬਿਲਡਿੰਗ ਵੇਚ ਰਿਹਾ ਤੇ ਉਹਦੀ ਨੂੰ ਪ੍ਰੋਬਲਮ ਹੋ ਰਹੀ ਸੀ ਕਿ ਉਹ 25 ਜੂਨ ਤੋਂ ਪਹਿਲਾਂ ਕਲੋਜ਼ਿੰਗ ਕਰਨੀ ਚਾਹੁੰਦਾ ਸੀ। ਜੇ ਉਹ 25 ਜੂਨ ਤੋਂ ਬਾਅਦ ਕਰਦਾ ਕਲੋਜ਼ਿੰਗ ਕਰਦਾ ਤੇ ਉਹਨੂੰ $2 ਲੱਖ ਹੋਰ ਟੈਕਸ ਦੇਣਾ ਪੈਣਾ ਸੀ। ਜੀ ਜਦੋਂ ਉਹਨੂੰ ਇਸ ਚੀਜ਼ ਦਾ ਪਤਾ ਲੱਗਿਆ ਤੇ ਉਹਦਾ ਵਕੀਲ ਕਹਿੰਦਾ ਉਹਨੂੰ ਉਹਦਾ ਅਸੀਂ ਉਸਦੀ ਡੇਟ ਚੇਂਜ ਕਰਾ ਕੇ ਉਹਦੇ ਕੰਫਰਟ ਲੈਵਲ ਵਾਸਤੇ ਸਿੰਪਲ ਜੀ ਇੱਕ ਡੇਟ ਚੇਂਜ ਕਰਨ ਨਾਲ $2 ਲੱਖ ਦਾ ਉਹਨੂੰ ਟੈਕਸ ਦਾ ਫਾਇਦਾ ਹੋ ਜਾਏਗਾ। ਜੀ ਤੇ ਜਿਹੜੀ ਐਕਸਪਰਟੀਜ਼ ਹੁੰਦੀਆਂ ਇਹਦੇ ਵਿੱਚ ਹੁਣ ਪ੍ਰੋਬਲਮ ਹੋ ਜਾਂਦੀ ਹੈ ਕਿ ਦੇਖੋ ਅਸੀਂ ਇਹਨਾਂ ਮੁਲਕਾਂ 'ਚ ਰਹਿੰਦੇ ਹਾਂ, ਇੱਥੇ ਔਖਾ ਟਾਈਮ ਬੜਾ ਬਹੁਤ ਜਲਦੀ ਆ ਜਾਂਦਾ, ਤੁਹਾਡੀ ਨੌਕਰੀ ਚਲੀ ਗਈ, ਫੈਮਿਲੀ 'ਚ ਕੋਈ ਪ੍ਰੋਬਲਮ ਹੋ ਗਈ, ਕੋਈ ਡਿਵੋਰਸ ਹੋ ਗਿਆ, ਕੋਈ ਰਿਸੈਸ਼ਨ ਆ ਗਿਆ, ਇਹ ਤਾਂ ਤੁਹਾਨੂੰ ਹੋਰ ਚੈਲੰਜਸ ਕਰਨੇ ਪੈਂਦੇ ਨੇ ਕਿ ਤੁਸੀਂ ਸਹੀ ਇਹਨਾਂ ਚੈਲੰਜ ਨੂੰ ਕਿੱਦਾਂ ਅਵਾਇਡ ਕਰੋਗੇ। ਹੁਣ ਆਮ ਬੰਦੇ ਨੂੰ ਇਹ ਨਹੀਂ ਪਤਾ ਕਿ ਅਸੀਂ ਜੀ ਰੈਂਟਲ ਪ੍ਰਾਪਰਟੀ ਆ, ਸਾਰੇ ਲੋਕੀ ਮਹੀਨੇ ਦੇ ਮਹੀਨੇ ਕਰਾਇਆ ਲੈਂਦੇ, ਅਸੀਂ ਮਹੀਨਾ ਕਰਾਇਆ ਲੈਂਦੇ ਨੇ, ਇਹ ਇੰਨੀ ਜ਼ਿਆਦਾ ਸਿਆਣੀ ਗੱਲ ਨਹੀਂ ਹੈਗੀ ਆ। ਜੀ ਕਿਉਂਕਿ ਤੁਸੀਂ ਲੈਂਡਲੋਰਡ ਟੈਨਸੀ ਬਾਰੇ ਤੁਹਾਨੂੰ ਕੋਈ ਅਲਫਾਬੈਟ ਨਹੀਂ ਪਤਾ ਹੈਗਾ, ਇਨਵੈਸਟਮੈਂਟ ਵਾਸਤੇ ਬਹੁਤ ਸਾਰੀ ਸਟ੍ਰੈਟਜੀ ਤੁਹਾਨੂੰ ਚੰਗੀਆਂ ਹੋਣਗੀਆਂ, ਉਹਦਾ ਤੁਹਾਨੂੰ ਇੰਨਾ ਕੁ ਫਾਇਦਾ ਹੋ ਜਾਂਦਾ ਕਿ ਤੁਸੀਂ ਕਹਿੰਦੇ ਨਹੀਂ ਕਿ ਮੈਂ ਇੱਕ ਇਨਵੈਸਟਮੈਂਟ ਪ੍ਰਾਪਰਟੀ ਲਈ ਆ, ਉਹਦਾ ਜਿਹੜਾ ਸਾਰਾ ਖਰਚਾ ਉਹ ਮੈਂ ਟੈਕਸ ਦਾ ਸ਼ੈਲਟਰ ਵੀ ਬਣ ਰਹੇਗਾ, ਮੇਰੀ ਟੈਕਸ ਦੀ ਇਨਕਮ ਵੀ ਬਣ ਰਹੀ ਹੈ। ਔਰ ਸਭ ਨੂੰ ਵੱਡੀ ਗੱਲ ਹੈ ਕਿ ਜਦੋਂ ਅਸੀਂ ਇਨਵੈਸਟਮੈਂਟ ਕਰਦੇ ਹਾਂ ਜਿਹੜੀ ਉਹਨਾਂ 'ਚ ਕਾਫੀ ਸਾਰੀ ਅਸੀਂ ਜਿਹੜਾ ਸਾਡਾ ਪੋਜ਼ਿਟਿਵ ਕੈਸ਼ ਫਲੋ ਹੈ ਉਸ ਨੂੰ ਅਸੀਂ ਨਾਨ ਟੈਕਸੇਬਲ ਇਨਕਮ ਵੀ ਬਣਾ ਸਕਦੇ ਹਾਂ, ਉਹ ਬੜੀ ਵੱਡਾ ਫੈਕਟਰ ਹੈਗਾ। ਹੋਰ ਸਾਨੂੰ ਦੱਸੋ ਜੀ ਕਿ ਤੁਸੀਂ ਜਿਹੜਾ ਕੈਨੇਡੀਅਨ ਰੀਅਲ ਇਸਟੇਟ ਦੇ ਵਿੱਚ ਜਿਹੜੀ ਸਾਡੀ ਇਨਵੈਸਟਿੰਗ ਹੈਗੀ ਉਹਦਾ ਰਿਸਕ ਕਿਵੇਂ ਮਿਨੀਮਾਈਜ਼ ਹੋ ਸਕਦਾ ਜੀ? ਦੇਖੋ ਹਰ ਕੰਮ ਦੇ ਵਿੱਚ ਰਿਸਕ ਇਨਵੋਲਵ ਹੁੰਦਾ, ਇਹ ਰਿਸਕ ਨੂੰ ਪਹਿਲਾਂ ਹਮੇਸ਼ਾ ਹੀ ਕੰਸਿਡਰੇਸ਼ਨ 'ਚ ਰੱਖਣਾ ਚਾਹੀਦਾ। ਦੇਖੋ ਤੁਸੀਂ ਕਦੇ ਵੀ ਆਪਣੀ ਜਿਹੜਾ ਫੈਮਿਲੀ ਹੋਮ ਆ ਉਹਨੂੰ ਰਿਸਕ 'ਤੇ ਨਾ ਲਗਾਓ, ਹਾਈ ਰਿਸਕ 'ਤੇ ਕਦੇ ਨਾ ਲਗਾਓ। ਜਿਹੜੇ ਇਨਵੈਸਟਮੈਂਟਸ ਹੈਗੀਆਂ ਇਹਨਾਂ ਨੂੰ ਡਿਫਰੈਂਸ਼ੀਏਟ ਕਰੋ। ਇੱਕ ਚੀਜ਼ ਮੈਂ ਹੁਣ ਥੋੜ੍ਹੀ ਜਿਹੀ ਮਾੜੀ ਗੱਲ ਸ਼ੇਅਰ ਕਰਨ ਲੱਗਾ ਕਿ ਮੈਂ ਕਿੰਨੇ ਹੀ ਪਰਿਵਾਰ ਦੇਖੇ ਆ ਕੈਨੇਡਾ ਦੇ ਵਿੱਚ, ਹੁਣ ਜਦੋਂ ਦਾ ਇੰਟਰਸਟ ਰੇਟ ਗਿਆ ਹੈਗਾ ਉਹ ਬੈਂਕਰਪਟ ਹੋ ਗਏ, ਉਹ ਸਾਰਾ ਕੁਝ ਉਹਨਾਂ ਦੇ ਬਣਿਆ ਬਣਾਇਆ ਸਾਰਾ ਕੁਝ ਖਤਮ ਹੋ ਗਿਆ ਕਿ ਉਹਨਾਂ ਦੀ ਇੱਕ ਛੋਟੀ ਜਿਹੀ ਗਲਤੀ ਸੀ। ਕੀ ਹੈ ਜੀ, ਉਸਨੂੰ ਕਹਿੰਦੇ ਨੇ ਐਸਟ ਪ੍ਰੋਟੈਕਸ਼ਨ ਜੀ ਜੀ। ਇੱਕ ਇੱਕ ਛੋਟੀ ਜਿਹੀ ਗੱਲ ਕਰਕੇ ਉਹਨਾਂ ਦੇ ਜਿੰਨੇ ਵੀ ਸਾਰੇ ਇਨਵੈਸਟਮੈਂਟ ਪ੍ਰਾਪਰਟੀ ਸੀ ਆਪਣਾ ਘਰ ਵੀ ਸਾਰਾ ਕੁਝ ਡੁੱਬ ਗਿਆ। ਤੇ ਇਹ ਰਿਸਕ ਫੈਕਟਰ ਦੇ ਵਿੱਚ ਜੇ ਉਹਨਾਂ ਨੇ ਆਪਣੇ ਵਕੀਲ ਦਾ ਪਹਿਲਾਂ ਗੱਲ ਕੀਤੀ ਜਾਂ ਸਾਡੇ ਤੋਂ ਪ੍ਰੋਪਰ ਐਜੂਕੇਸ਼ਨ ਲਈ ਹੁੰਦੀ, ਵਕੀਲ ਵੀ ਹੁੰਦਾ, ਉਹਨਾਂ ਦਾ ਸੀਪੀ ਵੀ ਹੁੰਦਾ, ਉਹਨਾਂ ਦੀ ਫੈਮਿਲੀ ਵੀ ਇਨਵੋਲਵ ਹੁੰਦੀ ਕਿ ਨਹੀਂ ਭਾਈ ਕਿ ਜੇ ਤੂੰ ਇਸ ਤਰ੍ਹਾਂ ਕਰੇਗਾ, ਜੇ ਇੱਕ ਇਸ ਤਰ੍ਹਾਂ ਹੋਏਗਾ ਤਾਂ ਸਾਰਾ ਕੰਮ ਡੁੱਬ ਜਾਏਗਾ, ਕੀ ਤੁਸੀਂ ਇਸ ਨੂੰ ਡਿਫਰੈਂਸ਼ੀਏਟ ਕਰ ਸਕਦੇ ਹੋ? ਹੁਣ ਸਾਡੇ ਲੋਕੀ ਕਹਿੰਦੇ ਨਹੀਂ ਜੀ ਨਹੀਂ, ਮੈਨੂੰ ਤਾਂ ਸਾਰਾ ਕੁਝ ਪਤਾ, ਮੈਂ ਤਾਂ ਕਾਰਪੋਰੇਸ਼ਨ ਬਣਾ ਲਈ ਹੈ। ਬਈ ਕਾਰਪੋਰੇਸ਼ਨ ਇਜ਼ ਨਾਟ ਐਸਟ ਪ੍ਰੋਟੈਕਸ਼ਨ। ਉਸ ਤੋਂ ਇਲਾਵਾ ਕਈ ਚੀਜ਼ਾਂ ਹੋਰ ਤੁਹਾਨੂੰ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈਗਾ, ਪਰ ਇਹ ਗੱਲ ਹੁੰਦਾ ਕਿ ਜਦੋਂ ਪੰਜਾਬ ਅੰਗਰੇਜ਼ੀ 'ਚ ਕਹਿੰਦੇ ਕਿ ਲਿਟਲ ਲਿਟਲ ਐਜੂਕੇਸ਼ਨ ਇਜ਼ ਦਾ ਮੋਸਟ ਡੇਂਜਰਸ ਥਿੰਗ, ਯੈਸ, ਉਹ ਫਿਰ ਉਹਦੇ ਕਰਕੇ ਵੀ ਜਦੋਂ ਲੋਕੀ ਆਉਂਦੇ ਹਨ ਕਿ ਦੇਖੋ ਜੀ ਮੇਰਾ 50 ਮਿਲੀਅਨ ਨੁਕਸਾਨ ਹੋ ਗਿਆ, ਮੇਰਾ 30 ਦਾ ਨੁਕਸਾਨ ਹੋ ਗਿਆ, ਮੇਰਾ 10 ਦਾ ਹੋ ਗਿਆ, ਅਸੀਂ ਘਰੋਂ ਬੇਘਰ ਹੋ ਗਏ ਹਾਂ। ਹੁਣ ਇਹੋ ਜਿਹੀਆਂ ਗੱਲਾਂ ਪਿਛਲੇ 2 ਸਾਲਾਂ ਤੋਂ ਉੱਤੇ ਬਹੁਤ ਜ਼ਿਆਦਾ ਸੁਣਨ 'ਚ ਆ ਰਹੀਆਂ, ਔਰ ਅਗਲੇ 3 ਸਾਲਾਂ ਦੇ ਵਿੱਚ ਇਹ ਗੱਲਾਂ ਦੀ ਜਿਹੜੀ ਹੈਗੀ ਹੈ ਗਿਣਤੀ ਕਾਫੀ ਵੱਧ ਜਾਏਗੀ, ਕਿਉਂਕਿ ਜਦੋਂ ਜਦੋਂ ਲੋਕਾਂ ਦੀ ਮੌਰਗੇਜ ਰਿਨਿਊ ਹੋ ਰਹੀ ਹੈ ਤੇ ਉਹਨਾਂ ਨੂੰ ਬੜਾ ਡਿਫਿਕਲਟ ਬਹੁਤ ਮੁਸ਼ਕਲ ਹੋ ਰਹੀ ਹੈ ਹਰ ਕੈਨੇਡੀਅਨ ਫੈਮਿਲੀ ਨੇ। ਇਹ ਨਹੀਂ ਕਿ ਸਾਡੀ ਕਮਿਊਨਿਟੀ 'ਚ, ਸਾਰੇ ਲੋਕਾਂ ਨੂੰ ਫੈਮਿਲੀ ਦੀ ਪ੍ਰੋਬਲਮ ਹੋ ਰਹੀ ਹੈ। ਔਰ ਮੈਂ ਜਦੋਂ ਵੀ ਆਪਣੇ ਕਨਵੈਨਸ਼ਨ ਤੇ ਜਾਂ ਯੂਨੀਵਰਸਿਟੀ ਪੜ੍ਹਾਉਣ ਜਾਂਦਾ, ਇਹ ਗੱਲਾਂ ਮੈਨੂੰ ਹਮੇਸ਼ਾ ਕਨਫਰੰਟ ਲੋਕੀ ਕਰਦੇ ਨੇ ਕਿ ਇਹਦਾ ਸੋਲੂਸ਼ਨ ਪਹਿਲਾਂ ਪੜ੍ਹਾ ਕੇ ਪਹਿਲਾਂ ਦੱਸੋ, ਬਾਅਦ 'ਚ ਪੜ੍ਹਾਈ ਕਰਾਂਗੇ, ਕਿਉਂਕਿ ਜਿਹੜੇ ਜੀ ਬੰਦਿਆਂ ਨੂੰ ਪ੍ਰੋਬਲਮ ਹੋ ਰਹੀ ਹੈ ਉਹ ਇਸ ਗੱਲਾਂ ਦਾ ਕੁਐਸਚਨ ਪੁੱਛਣਾ ਚਾਹੁੰਦੇ ਕਿ ਇਸ ਨੂੰ ਕਿਸ ਤਰ੍ਹਾਂ ਅਵੋਇਡ ਰਾਈਟ। ਕੀਤਾ ਜਾ ਸਕਦਾ ਹੈਗਾ। ਤੇ ਡਾਕਟਰ ਸਾਹਿਬ ਇੱਕ ਹੋਰ ਦੱਸੋ ਕਿ ਜਿਹੜੇ ਸਾਡੇ ਸਰੋਤੇ ਨੇ, ਸਾਡੇ ਵਿਊਅਰਸ ਨੇ ਜਿਹੜੇ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਵਾਸਤੇ ਤੁਹਾਡੀ ਕੀ ਐਡਵਾਈਸ ਹੈ? ਤੇ ਕੈਨੇਡਾ ਦੇ ਵਿੱਚ ਰੀਅਲ ਸਟੇਟ 'ਚ ਜੇ ਇਨਵੈਸਟਮੈਂਟ ਕਰਨਾ ਤੁਹਾਡੇ ਨਾਲ, ਤੁਹਾਡੇ ਤੋਂ ਕਿਵੇਂ ਉਹ ਜਾਣਕਾਰੀ ਲੈ ਸਕਦੇ ਨੇ ਜੀ? ਦੇਖੋ ਜੀ ਅੱਜ ਬਾਰੇ ਮੈਂ ਸਭ ਨੂੰ ਬੜੀ ਵੱਡੀ ਗੱਲ ਹੈ ਕਿ ਰੈਡ ਐਫ ਐਮ 'ਤੇ ਪਹਿਲੀ ਵਾਰੀ ਅਸੀਂ
ਆਪਣੇ ਸਾਰੇ ਸਰੋਤਿਆਂ ਨੂੰ ਇੱਕ ਫ੍ਰੀ ਸੈਮੀਨਾਰ ਵਾਸਤੇ ਇਨਵੀਟੇਸ਼ਨ ਦੇ ਰਿਹਾ। ਤੁਸੀਂ ਕੋਈ ਵੀ ਕੋਈ ਕਾਸਟ ਨਹੀਂ ਹੋਗੇ, 1 ਘੰਟਾ ਤੁਹਾਨੂੰ ਆਨਲਾਈਨ ਤੇ ਪੜਾਇਆ ਜਾਏਗਾ, ਟੋਟਲੀ ਫ੍ਰੀ ਆਫ ਕਾਸਟ। ਤੁਸੀਂ ਆਲ ਤੁਸੀਂ ਕਰਨਾ ਹੈਗਾ, ਤੁਸੀਂ ਮੈਨੂੰ ਆਪਣਾ ਟੈਕਸਟ ਕਰਨਾ WhatsApp ਤੇ ਆਪਣਾ ਨਾਮ, ਤੇ ਉਹਦੇ ਤੇ ਤੁਹਾਨੂੰ ਇਹ ਇਨਫੋਰਮੇਸ਼ਨ ਮਿਲ ਜਾਏਗੀ। ਉਹ 1 ਘੰਟੇ ਨਾਲ ਤੁਹਾਨੂੰ ਕਾਫੀ ਗੱਲਾਂ ਪਤਾ ਲੱਗ ਜਾਣਗੀਆਂ ਕਿ ਉਹਦੇ ਵਿੱਚ ਕੀ ਤੁਸੀਂ ਇਨਵੈਸਟਮੈਂਟ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਹੈਗੀ, ਤੁਹਾਨੂੰ ਕੀ ਇਸ ਤੁਹਾਡੇ ਲਈ ਸਾਰਾ ਕੁਝ ਠੀਕ ਹੈਗਾ। ਜੀ ਦੇਖੋ, ਮੈਜੋਰਿਟੀ ਆਫ ਸਾਡੇ ਕੈਨੇਡੀਅਨ ਜਿਹੜੇ ਪੰਜਾਬੀ ਭਾਈਚਾਰਾ ਜਾਂ ਇੰਡੀਅਨ ਭਾਈਚਾਰਾ, ਸਾਡੇ 50 ਤੋਂ 60% ਲੋਕਾਂ ਕੋਲ ਇਨਵੈਸਟਮੈਂਟ ਪ੍ਰਾਪਰਟੀਆਂ ਹੈਗੀਆਂ ਨੇ। ਉਹਨਾਂ ਦੇ ਵਿੱਚ ਮੋਡੀਫਿਕੇਸ਼ਨ ਚਾਹੀਦੀ ਹੈ ਜਾਂ ਨਵੀਂ ਕਰਨੀ ਚਾਹੁੰਦੇ ਨੇ। ਕਈ ਵਾਰ ਵਿਚਾਰੇ ਸਟਕ ਹੋ ਜਾਂਦੇ ਨੇ, ਤੇ ਕਈ ਵਾਰੀ ਇੰਨਾ ਬੁਰਾ ਹਾਲ ਹੈਗਾ ਕਿ ਉਹ ਅਣਜਾਣੇ ਤੌਰ ਤੇ ਇੰਨਾ ਟੈਕਸ ਦੇ ਰਹੇ ਆ ਕਿ ਮੈਨੂੰ ਸਮਝ ਨਹੀਂ ਲੱਗਦੀ ਕਈ ਵਾਰੀ ਕਿ ਤੁਸੀਂ ਭਾਈ ਟੈਕਸ ਪਲੈਨਰ ਕਿਉਂ ਕਿਉਂ ਨਹੀਂ ਪਹਿਲਾਂ ਜਾਣਦੇ, ਟੈਕਸ ਰਿਟਰਨ ਕਿਉਂ ਭਰਦੇ ਹੋ। ਹੁਣ ਇੱਕ ਬੰਦੇ ਨੇ 60,000 ਟੈਕਸ ਦਿੱਤਾ, ਜਿਹਨੂੰ ਇਹ 60,000 ਹਰ ਸਾਲ ਟੈਕਸ ਦੇ ਹੀ ਜਾ ਰਿਹਾ ਮੁਫਤ ਦਾ, ਜਿਹੜਾ ਉਹਨੂੰ 1 ਪੈਸਾ ਵੀ ਨਹੀਂ ਦੇਣ ਦੀ ਲੋੜ ਹੈਗੀ। ਜੀ, ਉਹਨੂੰ ਇਹ ਕੰਮ ਕਰਦਿਆਂ 60 ਲੱਖ ਕਰਦਿਆਂ ਕੁਛ 30 ਕੁ ਸਾਲ ਹੋ ਗਏ ਨੇ। ਤੇ ਹੁਣ ਇਹ ਦੱਸੋ ਕਿ ਅਫਸੋਸ ਦੀ ਗੱਲ ਹੈ ਕਿ ਛੋਟੀ ਜਿਹੀ ਗੱਲ ਪਿੱਛੇ ਨਾ ਹੋਣ ਕਰਕੇ ਕਿ $60,000 ਹਰ ਸਾਲ ਦਾ ਦੇਣਾ ਟੈਕਸ, ਕਿ ਇਹ ਸਿਆਣਪ ਹੈ ਕਿ ਇਹਦੇ ਵਾਸਤੇ ਪੜ੍ਹਾਈ ਕਰ ਲੈਣੀ ਜ਼ਰੂਰੀ ਹੈ। ਬਿਲਕੁਲ ਠੀਕ ਹੈ ਜੀ। ਜੀ ਤੇ ਡਾਕਟਰ ਸਾਹਿਬ, ਤੁਹਾਡਾ ਨੰਬਰ ਆਪਣਾ ਦੱਸ ਦਿਓ ਜੀ, ਕੰਟੈਕਟ ਕਿਵੇਂ ਹੋ ਸਕਦਾ ਤੁਹਾਡਾ? ਆਪ ਜੀ ਸਭ ਨੂੰ ਇਨਵਾਈਟ ਕਰਦੇ ਹਾਂ ਕਿ ਤੁਸੀਂ ਫ੍ਰੀ ਸੈਮੀਨਾਰ ਅਟੈਂਡ ਕਰੋ, 416-409-7300, 416-409-7300। ਤੁਸੀਂ ਆਪਣਾ ਨਾਮ WhatsApp ਤੇ ਟੈਕਸ ਕਰ ਦਿਓ, ਤੁਹਾਨੂੰ ਅਸੀਂ ਫ੍ਰੀ ਸੈਮੀਨਾਰ ਵਾਸਤੇ ਇਨਵੀਟੇਸ਼ਨ ਭੇਜ ਦੇਵਾਂਗੇ। ਬਹੁਤ ਬਹੁਤ ਧੰਨਵਾਦ ਜੀ, ਸਾਡੇ ਨਾਲ ਸ਼ਾਮਲ ਹੋਣ ਲਈ, ਜਾਣਕਾਰੀ ਦੇਣ ਲਈ। ਬਹੁਤ ਸ਼ੁਕਰੀਆ ਚੰਦੋਕ ਸਾਹਿਬ। ਧੰਨਵਾਦ ਜੀ, ਸਤਿ ਸਤਿ ਸ਼੍ਰੀ ਸ਼੍ਰੀ ਅਕਾਲ। ਅਕਾਲ ਜੀ, ਥੈਂਕ ਯੂ।